ਆ ਦੋਸਤੋ ਇੱਕ ਗਜ਼ਲ ਦੇ ਕੋਈ ਸ਼ੇਰ ਹਾਜ਼ਰ ਨੇ ਕਿ ਆਸ ਬੇਗਾਨੀ ਤੇਜੇ ਰਹਿੰਦੇ ਹੁਣ ਨੂੰ ਆਪਾਂ ਮਰ ਜਾਣਾ ਸੀ ਮਿੱਟੀ ਦਾ ਇੱਕ ਕੱਚਾ ਪਾਂਡਾ ਕਣੀਆਂ ਦੇ ਵਿੱਚ ਖੜ ਜਾਣਾ ਸੀ ਭਾਵੇਂ ਕਹਿਣ ਸਮੁੰਦਰੋਂ ਡੂੰਗਾ ਪਾਰ ਕਿਨਾਰਾ ਕਿਹੜੀ ਗੱਲ ਸੀ ਜੇਕਰ ਸਾਥ ਨਿਭਾਉਂਦੀ ਤਾਂ ਮੈਂ ਦਿਲ دریا ਨੂੰ ਤਰ ਜਾਣਾ ਸੀ ਤੇਰੇ ਨਾਲ ਤੁਰਦਿਆਂ ਤੈਨੂੰ ਕੀ ਦੱਸਾਂ ਮੈਂ ਖੁਸ਼ਬੂ ਜਈਏ ਦਿਲ ਦਾ ਖਾਲੀ ਕਾਸਾ ਮੇਰਾ ਨਾਲ ਮੁਹੱਬਤ ਭਰ ਜਾਣਾ ਸੀ ਇਹ ਤਾਂ ਤੇਰੇ ਨਿੱਗ ਦਾ ਹੀ ਪ੍ਰਤਾਪ ਧੜਕਣਾ ਧੜਕਦਿਆਂ ਨੇ ਨਹੀਂ ਤਾਂ ਹੁਣ ਨੂੰ ਇਹ ਦਿਲ ਮੇਰਾ ਠਰਦਾ ਠਰਦਾ ਠਰ ਜਾਣਾ ਸੀ ਜੰਗਲੀ ਜੰਤ ਜਨੌਰਾਂ ਦੀ ਹੁਣ ਗਿਣਤੀ ਵਧੀ ਮੈਦਾਨਾਂ ਅੰਦਰ ਪਹਿਰਾ ਨਾ ਹੁੰਦਾ ਤਾਂ ਇਹਨਾਂ ਨੇ ਫਸਲਾਂ ਤਾਂ ਹੀ ਚਰ ਜਾਣਾ ਸੀ ਬਿਰਖਾਂ ਨਾਲ ਗੁਫ਼ਤਗੋ ਕਰਦੇ ਬਿਰਖਾਂ ਨਾਲ ਗੁਫ਼ਤਗੋ ਕਰਦੇ ਬੀਤ ਰਹੇ ਨੇ ਦਿਨ ਤੇ ਰਾਤਾਂ ਬਾਤ ਮੁਕਾਏ ਬਿਨ ਦੱਸੋ ਮੈਂ ਕਿਹੜੇ ਵੇਲੇ ਘਰ ਜਾਣਾ ਸੀ ਚਾਨਣ ਦੀ ਤਸਵੀਰ ਬਣੀ ਤੂੰ ਨੇਰੇ ਵਿੱਚ ਲਕੀਰ ਬਣੀ ਤੂੰ ਜੇ ਤੂੰ ਮੇਰੇ ਨਾਲ ਨਾ ਹੁੰਦੀ ਮੈਂ ਤਾਂ ਕੱਲਿਆਂ ਡਰ ਜਾਣਾ ਸੀ ਆਸ ਬਗਾਨੀ ਤੇਜ ਰਹਿੰਦੇ ਹੁਣ ਨੂੰ ਆਪਾਂ ਮਰ ਜਾਣਾ ਸੀ ਮਿੱਟੀ ਦਾ ਇੱਕ ਅੱਚਾ ਪਾਂਡਾ ਕਣੀਆਂ ਦੇ ਵਿੱਚ ਖੜ ਜਾਣਾ ਸੀ ਭਾਵੇਂ ਕਹਿਣ ਸਮੁੰਦਰੋਂ ਡੂੰਗਾ ਪਾਰ ਕਿਨਾਰਾ ਕਿਹੜੀ ਗੱਲ ਸੀ ਜੇਕਰ ਸਾਥ ਨਭਾਉਂਦੀ ਤਾਂ ਮੈਂ ਦਿਲ ਦਰਿਆ ਨੂੰ ਤਰ ਜਾਣਾ ਸੀ ਚਾਨਣ ਦੀ ਤਸਵੀਰ ਬਣੀ ਤੂੰ ਨੇਰੇ ਵਿੱਚ ਲਕੀਰ ਬਣੀ ਤੂੰ ਜੇ ਤੂੰ ਮੇਰੇ ਨਾਲ ਨਾ ਹੁੰਦੀ ਮੈਂ ਤਾਂ ਕੱਲਿਆਂ ਡਰ ਜਾਣਾ ਸੀ ਧੰਨਵਾਦ